ਕਾਜੀ ਅੱਜ ਮੈਂ ਆਨੰਦ ਹੀਅਰਿੰਗ ਏਡ ਸੈਂਟਰ ਮਾਡਲ ਟਾਊਨ ਵਿਖੇ, ਕਿਉਂਕਿ ਅੱਜ ਦੇ ਸਮੇਂ 'ਚ ਮੋਬਾਈਲ ਦਾ ਯੁੱਗ ਹੈ, ਇਹਦੇ ਵਿੱਚ ਸੁਣਨ ਦੀ ਬਹੁਤ ਵੱਡੀ ਸਮੱਸਿਆ ਹੁੰਦੀ ਹੈ। ਤੇ ਇੱਥੇ ਆ ਕੇ ਇੱਕ ਹੋਰ ਮੈਨੂੰ ਖੁਸ਼ੀ ਹੋਈ ਕਿ ਇਹਨਾਂ ਨੇ ਇੱਕ ਤਕਨੀਕ ਕੱਢੀ ਹੈ, ਜਿਹੜਾ ਨਿਊ ਬੋਰਨ ਬੇਬੀਜ਼ ਹੁੰਦੇ ਆ ਉਹਨਾਂ ਦੇ ਵਿੱਚ ਅਗਰ ਕੋਈ ਕੰਨਾਂ ਦੀ ਸਮੱਸਿਆ day 1 ਤੋਂ ਉਹਨਾਂ ਕੋਲ ਮਸ਼ੀਨ ਅਟੈਚ ਕਰਕੇ, ਤਾਂ ਕਿ ਆਉਣ ਵਾਲੇ ਸਮੇਂ ਵਿੱਚ, ਕਿਉਂਕਿ ਬੱਚੇ ਦੀ ਪੂਰੀ ਜ਼ਿੰਦਗੀ ਪਈ ਹੁੰਦਾ, ਟੈਸਟ ਵੀ ਕਰਾਇਆ ਤੇ ਮੈਨੂੰ ਬਹੁਤ ਅੱਛਾ ਲੱਗਿਆ ਇਹਨਾਂ ਦਾ ਜਿਹੜੀਆਂ ਮਾਡਰਨ ਟੈਕਨੀਕ ਹੈ ਉਹ ਬਹੁਤ ਕਲੀਅਰ। ਤੁਹਾਡਾ ਸਾਰਿਆਂ ਦਾ ਧੰਨਵਾਦ। ਫਿਰ ਸੱਦਾ ਦੇਣਾ ਆਨੰਦ ਹੀਅਰਿੰਗ ਏਡ ਤੇ ਕੁਆਂਟੂ ਕਲੀਅਰ। ਤੁਹਾਡਾ ਸਾਰਿਆਂ